ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਪਲਾਹੀ ਵਿੱਚ। ਅੱਜ ਅਸੀਂ ਪੂਰੇ ਜ਼ਿਲ੍ਹੇ ਵਿੱਚ 14 ਆਮ ਆਦਮੀ ਕਲੀਨਿਕਸ ਇਨੋਗਰੇਟ ਕਰ ਰਹੇ ਹਾਂ। ਪੂਰੇ ਪੰਜਾਬ ਵਿੱਚ ਲਗਭਗ 400 ਆਮ ਆਦਮੀ ਕਲੀਨਿਕਸ ਇਨੋਗਰੇਟ ਕੀਤੇ ਜਾ ਰਹੇ ਹਨ। ਉਹਨੇ ਅਸੀਂ ਸਾਰਿਆਂ ਨੇ ਲਾਈਵ ਪ੍ਰੋਗਰਾਮ ਵੀ ਦੇਖਿਆ। ਇਹ ਸਾਰੀ ਲੋਕੇਸ਼ਨਸ 'ਤੇ ਲਾਈਵ ਇਸ ਪ੍ਰੋਗਰਾਮ ਨੂੰ ਦਿਖਾਇਆ ਗਿਆ। ਇਹ ਟੂ ਵੇ ਕਮਿਊਨੀਕੇਸ਼ਨ ਸੀ, ਜੋ ਕਾਰਵਾਈ ਅਸੀਂ ਇੱਥੇ ਕਰ ਰਹੇ ਸੀ ਉੱਥੇ ਵੀ ਨਜ਼ਰ ਆ ਰਹੀ ਸੀ ਅੰਮ੍ਰਿਤਸਰ 'ਚ। ਸੋ ਮੈਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ। ਇਹ ਨਵੇਂ ਜਿਹੜੇ ਆਮ ਆਦਮੀ ਕਲੀਨਿਕਸ ਹੈ, ਇਹਨਾਂ 'ਚ ਜਿਹੜੀਆਂ ਸਹੂਲਤਾਂ ਹੈਗੀਆਂ, ਆਲਰੇਡੀ ਅਸੀਂ ਦੇਖਿਆ ਜਿਹੜੇ ਪਹਿਲੇ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਸੀ ਉਹ 'ਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ। ਲੋਕਾਂ ਦੀ ਸਾਰਾ ਇੱਕ ਟੈਕਨੀਕਲ ਸਿਸਟਮ ਦੇ ਅੰਤਰਗਤ ਇਹਦੀ ਐਪ ਰਾਹੀਂ ਸਾਰੀ ਐਂਟਰੀ ਹੋਏਗੀ। ਐਂਟਰੀ ਹੋਣ ਤੋਂ ਬਾਅਦ ਜਿਹੜੀ ਵੀ ਕੋਈ ਡਾਕਟਰ ਨੇ ਦਵਾਈ ਪ੍ਰਿਸਕ੍ਰਾਈਬ ਕੀਤੀ ਹੈ, ਉਹ ਦਵਾਈ ਪ੍ਰਿਸਕ੍ਰਾਈਬ ਕਰਨ ਤੋਂ ਬਾਅਦ ਉਹਨਾਂ ਨੂੰ ਦਵਾਈ ਵੀ ਅੰਦਰੋਂ ਮਿਲੇਗੀ। ਜੇਕਰ ਟੈਸਟ ਦੀ ਲੋੜ ਹੈਗੀ ਹੈ ਤਾਂ ਟੈਸਟ ਵੀ ਅੰਦਰੋਂ ਹੀ ਹੋਣਗੇ। ਜੇ ਕੋਈ ਟੈਸਟ ਦੀ ਲੋੜ ਇੱਦਾਂ ਦੀ ਹੈਗੀ ਹੈ ਕਿ ਉਹ ਟੈਸਟ ਬਾਹਰ ਹੋਏਗੇ, ਤਾਂ ਲੈਬਸ ਨਾਲ ਆਲਰੇਡੀ ਟਾਈ ਅਪ ਹੈ ਕਿ ਉਹ ਲੈਬਸ ਵਿੱਚ ਉਹਨਾਂ ਦਾ ਜਿਹੜਾ ਰਿਜ਼ਲਟ ਹੈ ਉਹਨਾਂ ਦੇ ਮੋਬਾਈਲ 'ਤੇ ਆ ਜਾਏਗਾ। ਜਿੱਦਾਂ ਕਿ ਮਾਨਯੋਗ CM ਸਾਹਿਬ ਨੇ ਵੀ ਕਿਹਾ ਹੈਗਾ ਕਿ ਇਹਨਾਂ ਦਾ ਜਿਹੜੀ ਕਾਰਗੁਜ਼ਾਰੀ ਹੈ, ਲਗਭਗ 10.25 ਲੱਖ ਲੋਕਾਂ ਨੂੰ ਨੇ ਇਸ ਦੀ ਸਹੂਲਤ ਪ੍ਰਾਪਤ ਕੀਤੀ, ਜਿਹੜੇ ਪਹਿਲੇ 100 ਆਮ ਆਦਮੀ ਕਲੀਨਿਕ ਪੰਜਾਬ 'ਚ ਖੋਲ੍ਹੇ ਗਏ ਹੈ। ਸੋ ਮੈਂ ਆਸ ਕਰਦਾ ਹੈ ਕਿ ਇੱਦਾਂ ਹੀ ਅਸੀਂ ਵਧੀਆ ਕਾਰਗੁਜ਼ਾਰੀ ਦਿੰਦੇ ਰਹਾਂਗੇ।